और पंजाब स्कूल एजुकेशन बोर्ड की सानू मान्यता मिल चुकी है कमल ऑफ पंजाब की और जिदे नाल असीं चाहते हैं कि फस्ट एंड सैकंड दे विच इस वक्त तो असीं बच्चों नू इत्थे दाखला देईए तलवाड़े तो तुहानू पता ही अजकल ट्रांसपोर्टेशन बहुत प्रॉब्लम्स आ रही हैं और साढ़े को केयर के लिए और बहुत ही बढ़िया टीचर एक्सपीरियंस हैं असीं चाहते हैं कि बच्चे इस साल तो ਵੱਡੇ ਸਕੂਲਾਂ ਵੱਲ ਜਾਣ ਦੀ ਬਜਾਏ ਸਾਡੇ ਕੋਲ ਰੁਕਣ ਇਸ ਵਾਰ ਫਸਟ ਸੈਕੰਡ ਥਰਡ ਦੇ ਵਿੱਚ ਅਸੀਂ ਐਡਮਿਸ਼ਨ ਸਾਡੇ ਕੋਲ ਲੈਣ ਜਨਵਰੀ ਫਰਵਰੀ ਦੇ ਵਿੱਚ ਉਹਨਾਂ ਦੇ ਨਾਲ ਆਏ ਹੋਏ ਸਾਰੇ ਬੱਚੇ ਸੁਝਾਂ ਦਾ ਔਰ ਪੇਰੈਂਟਸ ਦਾ ਮੈਂ ਇੱਥੇ ਸਵਾਗਤ ਕਰਦਾ ਹਾਂ ਅਸੀਂ ਅੱਜ ਦਾ ਇਹ ਪ੍ਰੋਗਰਾਮ ਕਮਲ ਕਿਡਸ ਪਲੇ ਸਕੂਲ ਵੱਲੋਂ ਕਮਲ ਕਿਡਸ ਐਲੀਮੈਂਟਰੀ ਸਕੂਲ ਵੱਲੋਂ ਫਸਟ ਐਨੂਅਲ ਸਪੋਰਟਸ ਮੀਟ ਅਸੀਂ ਰੱਖੀ ਹੋਈ ਹੈ ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਅਸੀਂ ਸਪੋਰਟਸ ਕਰਵਾ ਰਹੇ ਹਾਂ ਔਰ ਇਹ ਬੱਚੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੋਈ ਬੱਚਾ 4 ਸਾਲ ਦਾ ਹੈ 5 ਸਾਲ ਦਾ ਹੈ 10 ਸਾਲ ਤੋਂ ਬਿਲਕੁਲ ਘੱਟ ਉਮਰ ਦੇ ਸਾਰੇ ਬੱਚੇ ਹਨ ਔਰ ਜਿਹਨਾਂ ਨੂੰ ਅਸੀਂ ਬੜੀ ਮਿਹਨਤ ਦੇ ਨਾਲ ਇਹਨਾਂ ਦਾ ਸਪੋਰਟ ਤਿਆਰ ਕੀਤਾ ਹੈ ਅਸੀਂ ਚਾਹੁੰਦੇ ਸੀ ਕਿ ਐਮਐਲਏ ਸਾਹਿਬ ਜ਼ਰੂਰ ਸਾਨੂੰ ਅਸ਼ੀਰਵਾਦ ਦਿੰਦੇ ਹਾਂ ਥੈਂਕ ਯੂ ਵੈਰੀ ਮਚ I'm sure the colorful students will be liked by each and everyone present out here. ये एक नया कंसेप्ट है म्यूजिकल का जो कमल किड्स एलिमेंट्री स्कूल ने शुरू किया है बच्चे बहुत ज़्यादा यू नो फ्लावर्स काइंड ऑफ फ्लावर्स होते हैं डिफरेंट डिफरेंट कलर्स के जो कि आपको बहुत पसंद आएगा तो उनका उत्साह बढ़ाने के लिए प्लीज़ आप एक कार्टून करते रहिए प्रतियोगिता में स्वागत करना चाहती हूँ This is a tremendous hard work of our teachers, faculty and management that KKES has rose to such a level. ये हमारे अध्यापक प्रबंधक कमेटी की ही मेहनत है जो कि हमारा स्कूल इस मुकाम तक पहुंच गया है KKES was established in 2014 with a bunch of beautiful kids for playway and now we are a family of around 150 students and turned our playway school into elementary school till class 5th under the affiliation of Punjab School Education Board. हमारा स्कूल 2014 से स्थापित हुआ था कुछ नन्हे मुन्ने बच्चों से जो कि अब अपने नए दौर की तरफ चलता शुरू हो रहा है पंजाब स्कूल एजुकेशन बोर्ड के संबंधन से यह स्कूल बढ़ता बढ़ता आज 150 बच्चों की गणना की तरफ जा रहा है ये हमारे अध्यापक और प्रबंधक कमेटी की ही मेहनत है जो स्कूल इस स्रोत तक पहुँच सका है KKES not has only loves the students only studies but also encourage other co-curricular activities into kids. In order to make children smart and trying their best to provide quality education so that our city children do not left behind as compared to the urban area school education. KKES के बच्चों की पढ़ाई के साथ साथ एक दूसरी गतिविधियों पर भी ध्यान दिया जाता है बच्चों को होशियार बनाते हैं ताकि हमारे क्षेत्र के बच्चे अपने को शहर के बच्चों से कम ना समझें यहाँ डांस क्राफ्ट वर्क और अन्य गतिविधियों पर भी ध्यान दिया जाता है साथ साथ बच्चों को रोज़ की जीवन शैली से अद्भुत किया जाता है इसी के साथ आपका ज़्यादा समय ना लेते हुए हमारे नन्हे बुद्धि बच्चों की तरफ से वेलकम सॉन्ग प्रस्तुत करना चाहती हूँ निर्मल सिंह जी सिंह जी मैडम बेटा जी जितों तक जिन्हें भी पेरेंट्स इतने पहुंचे हैं जितों तक इस ट्रस्ट का सवाल है कि जितों तक मैं जानकारी है कि 2003 के बीच इन्होंने अपना जो एक सेंटर तो शुरू किया कंप्यूटर सेंटर तो बहुत ही थोड़े समय के इन्होंने उन्होंने उच्चिया बुलंदियों से लैके गया सारी मेहनत जी है वो तो दिन रात की है बलविंद सिंह जी उन्होंने क्योंकि जितना साढ़ा टाइप से ना कोई KSOU का सेंटर से प्लस PGDCA पंजाब स्टेट टैक्नीकल एजुकेशन बोर्ड तो करवाते बहुत सारे इस इलाके के बच्चों इन्होंने ट्रेन करके पढ़ा के तो नौकरियों के लिए अगर हम सैट किया जिदा जिदा हर चीज़ का एक बीट होंगे बूम होंगे डिस्टेंस एजुकेशन तो थोड़ा जहा जिदा साढ़े यूनिवर्सिटिया के बूम आया थोड़ा सुप्रीम कोर्ट के केसिस करके आया या होर करके आया इन्होंने अपने आप को थोड़ा डाइवर्ट किया स्कूल एजुकेशन के वल पर 2000 अब तो जो आप गल करिए 13-14 के इन्होंने स्कूल जोड़ा है किड्स प्ले जोड़ा कि तलवाड़े के बड़ी वो जरूरत सी
ਆਲਮੋਸਟ ਜਿੰਨੇ ਵੀ ਪੇਰੈਂਟਸ ਨੇ ਉਹ ਇੰਪਲਾਈ ਨੇ ਜੇ ਆਪਾਂ ਕਹੀਏ ਕਿ ਬੱਚੇ ਨੂੰ ਐਜ਼ ਅ ਕ੍ਰੱਚ ਯੂਜ਼ ਕਰਨਾ ਚਾਹੁੰਦੇ ਹੋਣ ਤੇ ਇਹਨਾਂ ਨੇ ਆਪਣਾ ਉਹ ਪਲੇ ਵੇ ਸਕੂਲ ਸ਼ੁਰੂ ਕੀਤਾ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਵਧਾਈ ਦੇ ਪਾਤਰ ਨੇ ਕਿ 150 ਦੇ ਕਰੀਬ ਬੱਚਾ ਇਹਨਾਂ ਦੇ ਕੋਲ ਹੋ ਗਿਆ ਬਹੁਤ ਖੁਸ਼ੀ ਔਰ ਇਹਨਾਂ ਨੇ ਮੈਂ ਇਹਨਾਂ ਦੇ ਵਿਜ਼ਿਟ ਕੀਤਾ ਇੱਕ ਦੋ ਵਾਰ ਸੈਂਟਰ ਗਿਆ ਸੀ ਔਰ ਇਹਨਾਂ ਨੇ ਬਹੁਤ ਹੀ ਵਧੀਆ ਜਿਹੜੀਆਂ ਫੈਸਿਲਿਟੀਜ਼ ਨੇ ਬੱਚਿਆਂ ਨੂੰ ਪ੍ਰੋਵਾਈਡ ਕਰਾ ਰਹੇ ਨੇ ਜਿਹੜੇ ਕਿ ਆਮ ਵੱਡੇ ਸਕੂਲ ਨਹੀਂ ਵੀ ਪ੍ਰੋਵਾਈਡ ਕਰਾ ਸਕਦੇ ਨੰਬਰ ਦੋ ਤੇ ਜਿਹੜੀ ਫੈਸਿਲਿਟੀ ਉਹ ਦੇ ਰਹੇ ਨੇ ਕਿ ਪਰਸਨਲ ਅਟੈਂਸ਼ਨ ਹਰੇਕ ਬੱਚੇ ਨੂੰ ਦੇ ਰਹੇ ਨੇ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਟਾਰਗੇਟ ਹੈ ਕਿ ਇੱਥੇ CBSE ਸਕੂਲ ਜਿਹੜਾ ਹੈਗਾ ਆਪਾਂ ਲੈ ਕੇ ਆਉਣਾ ਆਪਣਾ ਹੀ ਸੈਂਟਰ ਜਿਹੜਾ ਹੈਗਾ ਉਹਨੂੰ CBSE ਸਕੂਲ ਬਣਾਉਣਾ ਔਰ ਇਹਨਾਂ ਦੇ ਕੋਲ ਸੈਕਿੰਡ ਕਲਾਸ ਤੱਕ ਹੁਣ ਚੱਲ ਰਹੇ ਆ ਬੱਚੇ ਜਦੋਂ ਜਿੱਦਾਂ ਕਹਿੰਦੇ ਕਿ ਪ੍ਰਮੋਟ ਹੁੰਦੇ ਜਾਣਗੇ ਅਸੀਂ 10th ਤੱਕ ਸਕੂਲ ਬਣਾਉਣਾ ਔਰ ਮੈਂ ਇਸ ਏਰੀਏ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਹਨਾਂ ਦੇ ਸੈਂਟਰ ਨੂੰ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਜਿਹੜੀਆਂ ਵੀ ਤੁਹਾਨੂੰ ਡੈਫੀਸ਼ੀਐਂਸੀ ਲੱਗਦੀਆਂ ਨੇ ਕਮੀਆਂ ਲੱਗਦੀਆਂ ਨੇ ਇਹਨਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਵਧੀਆ ਜਿਹੜਾ ਹੈ ਮਾਹੌਲ ਹੈ ਇਨਵਾਇਰਮੈਂਟ ਜਿਹੜਾ ਹੈ ਉਹ ਮਿਲ ਸਕੇ ਕਿਉਂਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਮੈਂ ਦੇਖ ਰਿਹਾ ਸੀਗਾ ਕਿ ਬੱਚੇ ਸਾਰੇ 2.5-3 ਸਾਲ ਦੀ ਰੇਂਜ 'ਚ ਹੈਗੇ ਆ ਜਾਂ 4 ਸਾਲ ਦੀ ਰੇਂਜ 'ਚ ਔਰ ਕਿੰਨਾ ਵਧੀਆ ਪਰਫਾਰਮ ਕਰ ਰਿਹਾ ਇਹਨਾਂ ਬੱਚਿਆਂ ਦੇ ਲਈ ਇੱਕ ਵਾਰ ਤਾਲੀਆਂ ਬਜਾ ਦਿਓ ਕਿਉਂਕਿ ਇੱਕ ਏਜ ਫੈਕਟਰ ਹੁੰਦਾ ਕਿ ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਫਸਟ ਕਲਾਸ ਸੈਕਿੰਡ ਉਹ ਸਮਝਣਾ ਸ਼ੁਰੂ ਕਰ ਦਿੰਦਾ ਕਿ ਮੈਨੂੰ ਕੀ ਕਿਹਾ ਜਾ ਰਿਹਾ ਅਤੇ ਮੈਂ ਕੀ ਕਰਨਾ ਬਟ ਜਦੋਂ ਬੱਚਾ ਇੱਕ ਪਲੇਵੇ ਦੇ ਵਿੱਚ ਹੁੰਦਾ ਉਹਦੇ ਲਈ ਇਹ ਬੜੀ ਵੱਡੀ ਗੱਲ ਹੈ ਉਹ ਉਹਨੇ ਟੀਚਰਸ ਨੂੰ ਮੈਨੇਜ ਕਰਨਾ ਬੜਾ ਔਖਾ ਹੋ ਜਾਂਦਾ ਬੱਚਾ ਨੂੰ ਦੇਖੋ ਸਾਡੇ ਕੋਲ ਘਰ ਦੇ ਵਿੱਚ ਇੱਕ ਬੱਚਾ ਹੁੰਦਾ ਉਹੀ ਮਾਂ ਪਿਓ ਕਮਾਈ ਰੱਖਦਾ ਸਾਰੀ ਦਿਹਾੜੀ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਮੈਨੇਜ ਕਰਨਾ ਇਹਨਾਂ ਨੇ ਇੰਨੇ ਇੰਨੇ ਬੱਚੇ ਮੈਨੇਜ ਕਰਨੇ ਆ ਔਰ ਜਿਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਸਾਨੂੰ ਕੀ ਕਿਹਾ ਜਾ ਰਿਹਾ ਅਤੇ ਅਸੀਂ ਕੀ ਕਰਨਾ ਸੋ ਸਾਰੀ ਚੀਜ਼ ਦੇ ਬਲਵਿੰਦਰ ਦੀ ਬਧਾਈ ਦੇ ਪਾਤਰ ਨੇ ਅਸੀਂ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਟਰੱਸਟ ਹੈ ਇਹਨਾਂ ਦਾ ਜਿਹੜਾ ਇੰਸਟੀਚਿਊਟ ਹੈ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਹ ਬੜਾ ਵੱਡਾ ਇੱਕ ਟਰੱਸਟ ਇੱਥੇ ਬਣਾ ਕੇ ਦਿਖਾਉਣ ਇਸ ਏਰੀਏ ਦੇ ਵਿੱਚ ਔਰ ਇੱਕ ਥੋੜ੍ਹਾ ਜਿਹਾ ਬੇਨਤੀ ਹੈ ਬਲਵਿੰਦਰ ਜੀ ਤੁਹਾਨੂੰ ਵੀ ਕਿ ਇਸ ਪੇਰੈਂਟਸ ਨੂੰ ਨਾ ਪੇਰੈਂਟਸ ਨੂੰ ਦੇਖਦੇ ਹੋਏ ਥੋੜ੍ਹਾ ਆਪਣਾ ਫੀਸ ਸਟਰਕਚਰ ਵੀ ਉੱਦਾਂ ਦਾ ਰੱਖਣਾ ਕਿ ਹਰ ਬੰਦਾ ਅਫੋਰਡ ਕਰ ਸਕੇ ਕਿ ਜਿੱਦਾਂ ਜੇ ਆਪਾਂ ਜਿੰਨੀਆਂ ਫੈਸਿਲਿਟੀਆਂ ਦੇਣੀਆਂ ਉਸਦੇ ਅਕੋਰਡਿੰਗਲੀ ਆਪਣਾ ਫੀਸ ਸਟਰਕਚਰ ਵੀ ਪ੍ਰੋਵਾਈਡ ਕੀਤਾ ਜਾ ਸਕੇ ਜਾਂ ਐਜ਼ ਪਰ ਗਾਈਡਲਾਈਨ ਜਿਹੜੀਆਂ ਬੋਰਡ ਦੀਆਂ ਹੈਗੀਆਂ ਉਹਨਾਂ ਨੂੰ ਜ਼ਰੂਰ ਕਿਉਂਕਿ ਅੱਜ ਕੱਲ੍ਹ ਜਿਹੜਾ ਸਿਸਟਮ ਚੱਲ ਪਿਆ ਪ੍ਰਾਈਵੇਟਾਈਜੇਸ਼ਨ ਦਾ ਥੋੜ੍ਹੀ ਲੁੱਟ ਖਸੁੱਟ ਵੀ ਹੋਣੀ ਸ਼ੁਰੂ ਹੋ ਗਈ ਹੈ ਪਰ ਉਹਦੇ ਕਰਕੇ ਕੁਆਲਿਟੀ ਇੰਨੀ ਇੰਪਰੂਵ ਨਹੀਂ ਹੋਈ ਉਹਨਾਂ ਤੋਂ ਆਪਾਂ ਨੇ ਧਿਆਨ ਰੱਖਣਾ ਇਹੀ ਗੱਲਾਂ ਮੈਂ ਕਹਿ ਰਿਹਾ ਹਾਂ ਫਿਰ ਮੈਂ ਬਲਵਿੰਦਰ ਜੀ ਨੂੰ ਜਿਹੜਾ ਹੈਗਾ ਵਧਾਈ ਦਿੰਦਾ ਸਾਰੇ ਪੇਰੈਂਟਸ ਨੂੰ ਵੈਲਕਮ ਕਰਨਾ ਅਤੇ ਇਹ ਕਹਿੰਦਾ ਕਿ ਆਪਣੇ ਬੱਚਿਆਂ ਦੇ ਨਾਲ ਨਾਲ ਆਪਣੇ ਜਿੱਥੇ ਬੱਚੇ ਤੁਹਾਡੇ ਜਾਂਦੇ ਨੇ ਉਹਨਾਂ ਦੇ ਨਾਲ ਘੱਟੋ ਘੱਟ ਹਫ਼ਤੇ ਦੇ ਵਿੱਚ ਮਹੀਨੇ ਦੇ ਵਿੱਚ ਇੱਕ ਵਾਰ ਉਹਨਾਂ ਦੇ ਟੀਚਰ ਨੂੰ ਉਹਨਾਂ ਦੇ ਜਿਹੜੇ ਹੈਗੇ ਆ ਚੇਅਰਮੈਨ ਨੂੰ ਜ਼ਰੂਰ ਮਿਲਿਆ ਕਰੋ ਉਹ ਬੱਚਿਆਂ ਦੀ ਆਪਣੀ ਜਿਹੜੀ ਰਿਪੋਰਟ ਹੈ ਜ਼ਰੂਰ ਲਿਆ ਕਰੋ ਫੋਲੋਅਪ ਜ਼ਰੂਰ ਕਰਿਆ ਕਰੋ ਤਾਂ ਕਿ ਬੱਚੇ ਆਪਣੇ ਕਿਉਂਕਿ ਬੇਸ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਜੇਕਰ ਪਹਿਲਾਂ 5-4 ਸਾਲ ਬੱਚੇ ਦਾ ਬੇਸ ਬਣ ਗਿਆ ਉਹਨੇ ਸਮਝਣਾ ਸ਼ੁਰੂ ਕਰਤਾ ਤੇ ਇਨ ਫਿਊਚਰ ਨੂੰ ਕਦੀ ਪ੍ਰੋਬਲਮ ਨਹੀਂ ਆਏਗੀ ਥੈਂਕ ਯੂ ਮੇਰੇ ਨਾਲ ਆਏ ਹੋਏ ਬਹੁਤ ਪ੍ਰਸ਼ਾਦ ਜੀ ਬਾਲ ਕਿਸ਼ਨ ਮਹਿਤਾ ਜੀ ਵਿਜੇ ਐਮਡੀ ਜੀ ਅਜੇ ਕਮਲ ਜੀ ਪਵਨ ਜੀ ਸਨੀ ਜੀ ਰਾਹੁਲ ਜੀ ਕੌਸ਼ਲ ਸਾਹਿਬ ਪ੍ਰੈਸ ਤੋਂ ਡੀਸੀ ਸਾਹਿਬ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਟਾਫ ਮੈਂਬਰ ਰਿਸਪੈਕਟਡ ਪੇਰੈਂਟਸ ਅਤੇ ਪਿਆਰੇ ਬੱਚਿਓ ਇੱਕ ਬੜਾ ਖੁਸ਼ੀ ਦਾ ਦਿਨ ਹੈ ਕਮਲ ਕਿਡ ਸਕੂਲ ਵੱਲੋਂ ਵਾਲੇ ਪਹਿਲਾ ਸਪੋਰਟਸ ਮੀਟ ਕਰਾਇਆ ਜਾ ਰਿਹਾ ਹੈ ਸਪੋਰਟਸ ਜੀ ਸਪੋਰਟਸ ਸਾਡੇ ਜੀਵਨ ਵਿੱਚ ਉਹਨੇ ਹੀ ਇੰਪੋਰਟੈਂਟ ਹੈ ਜਿੰਨਾ ਕਿ ਅਸੀਂ ਸਾਹ ਲੈਂਦੇ ਹਾਂ ਕਿਹਨਾਂ ਬੱਚਿਆਂ ਵਾਸਤੇ ਸਪੋਰਟਸ ਮੀਟ ਦਾ ਇੱਕ ਖਾਸ ਮਤਲਬ ਹੈ ਅੱਜ ਤੋਂ ਇਹ ਸਪੋਰਟਸ ਦੇ ਵਿੱਚ ਇੰਟਰਸਟ ਲੈਣਗੇ ਸਪੋਰਟਸ ਦੇ ਵਿੱਚ ਇੰਟਰਸਟ ਲੈਣ ਨਾਲ ਬੱਚਿਆਂ ਦਾ ਫਿਜ਼ੀਕਲੀ ਮੈਂਟਲੀ ਸਪਿਰਿਚੁਅਲੀ ਹਰ ਪਾਸੋਂ ਇਹਨਾਂ ਦਾ ਵਿਕਾਸ ਹੁੰਦਾ ਹੈ ਔਰ ਸਪੋਰਟਸ ਬਹੁਤ ਜ਼ਰੂਰੀ ਹੈ ਬੱਚਿਆਂ ਲਈ ਇਹਦੇ ਲਈ ਕਿਹਨਾਂ ਸਪੋਰਟਸ ਦਾ ਸਪਿਰਿਟ ਪੈਦਾ ਹੁੰਦੀ ਹੈ ਡਿਸਿਪਲਿਨ ਲਾਈਫ ਦੇ ਵਿੱਚ ਕਿੱਦਾਂ ਡਿਸਿਪਲਿਨ ਰਹਿਣਾ ਸੀ ਉਹ ਸਿੱਖਣ ਨੂੰ ਮਿਲਦਾ ਹੈ ਸੋ ਮੈਂ ਮੁਬਾਰਕਬਾਦ ਦਿੰਦਾ ਸਕੂਲ ਦੀ ਮੈਨੇਜਮੈਂਟ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਟਾਫ ਨੂੰ
ਜਿਹਨਾਂ ਨੇ ਅੱਜ ਸਪੋਰਟ ਦੀ ਸਹਿਯੋਗ ਕੀਤਾ ਹੈ ਔਰ ਮੈਨੂੰ ਖੁਸ਼ੀ ਹੋ ਰਹੀ ਹੈ ਬਹੁਤ ਛੋਟੇ ਛੋਟੇ ਬੱਚੇ ਸਾਡੇ ਪਿਆਰੇ ਬੱਚੇ ਅੱਜ ਇਸ ਮੀਟ ਵਿੱਚ ਹਿੱਸਾ ਲੈ ਰਹੇ ਨੇ ਜਿਸਦਾ ਫਿਰ ਮੈਂ ਮੈਨੇਜਮੈਂਟ ਨੂੰ ਸਟਾਫ ਨੂੰ ਪ੍ਰਿੰਸੀਪਲ ਸਾਹਿਬ ਨੂੰ ਧੰਨਵਾਦ ਕਰਨਾ ਹੈ ਥੈਂਕ ਯੂ ਧੰਨਵਾਦ ਸਨਮਾਨਿਤ ਕਰਦੇ ਹੋਏ